खबर धर्मशाला तो आई है जिससे कि सवेरे बदल फटन के नाल मच्छी तबाही। ये तस्वीरां ਅਸੀਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ ਇਸ ਧਰਮਸ਼ਾਲਾ ਦੀਆਂ ਨੇ ਲਾਈਵ ਤਸਵੀਰਾਂ ਨੇ। ਉੱਥੇ ਦੇ ਲੋਕਾਂ ਦੇ ਵੱਲੋਂ ਇਹ ਵੀਡੀਓ ਬਣਾਇਆ ਗਿਆ ਹੈ ਤੇ ਵਾਇਰਲ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਬੱਦਲ ਦੇ ਫਟਣ ਨਾਲ ਇੱਥੇ ਕਿੰਨੀ ਤਬਾਹੀ ਮੱਚੀ ਹੈ। ਇੰਨਾ ਤੇਜ਼ ਹੈ ਕਿ ਇਸ ਦੇ ਅੱਗੇ ਵੱਡੀਆਂ ਤੋਂ ਵੱਡੀਆਂ ਗੱਡੀਆਂ ਵੀ ਨਹੀਂ ਟਿਕ ਪਾ ਰਹੀਆਂ। ਉਹ ਤਾਂ ਨਿਕਲਾ अब कोई गाड़ी नहीं आई। अच्छा वो देखो बाइक लुट रही है। वो देखो बच गए बंदे। ਦਿਖਾ ਰਹੇ ਹਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ। ਇਹ ਸਾਰੀ ਤਬਾਹੀ ਅੱਜ ਸਵੇਰੇ ਬੱਦਲ ਦੇ ਫਟਣ ਦੇ ਨਾਲ ਹੋਈ।